ਆਊਜ਼ ਬਿਲੈਮ ਨਸ਼ੇ ਤੁਹਾਨੂੰ ਰਾਜੀ ਬਿਸਮਿਲ੍ਲਾ ਰਹਿਮਾਨ ਰਹਿਮ ਅਸਲਾਮ ਅਲੈਕੁਮ। ਉਮੀਦ ਕਰਦੇ ਹਾਂ ਤੁਸੀਂ ਠੀਕ ਹੋ ਸੋ, ਖੈਰ ਖੈਰੀਅਤ ਨਾ ਹੋ ਸੋ। ਅਤੇ ਅੱਜ ਦੀ ਸਾਡੀ ਡਿਸ਼ ਹੈ ਬਹੁਤ ਹੀ ਮਜ਼ੇਦਾਰ। ਜੀ ਹਾਂ, ਅੱਜ ਅਸਾਂ ਪਕਾਉਣ ਲੱਗੇ ਸੇ ਬੀਫ ਦੁਮ ਪਲਾਓ, ਜਿਹੜਾ ਪਕਾਉਣਾ ਹੀ ਬਹੁਤ ਹੀ ਈਜ਼ੀ ਅਤੇ ਬਹੁਤ ਹੀ ਜਲਦੀ ਪਕਾਉਣ ਵਾਲਾ ਅਤੇ ਮਜ਼ੇਦਾਰ ਅਤੇ ਯੂਨੀਕ ਰੈਸਪੀ ਅਸਾਂ ਤਾਕੂ ਦੱਸੇਸੂੰ। ਪੂਰੀ ਵੀਡੀਓ ਦੇਖਸੋ ਅਤੇ ਇਨਸ਼ਾਅੱਲਾ ਤਾਕੂ ਚੱਸ ਅਸੀਂ। ਜੇ ਕੋਈ ਚਾਵਲ ਨਹੀਂ ਬਣਦੇ, ਪੁਲਾਓ ਨਹੀਂ ਬਣਦਾ, ਬਿਰਿਆਨੀ ਤੋਂ ਹੀ ਜ਼ਿਆਦਾ ਟੇਸਟੀ ਇਹ ਸਾਡਾ ਪੁਲਾਓ ਬਣ ਸੀ। ਅਤੇ ਫਾਈਨਲ ਲੁੱਕ ਇਹ ਦੇਖੋ, ਇੱਥੇ ਮਜ਼ੇਦਾਰ ਸਾਡਾ ਬੀਫ ਦੁਮ ਪਲਾਓ ਜਿਹੜਾ ਇਹਨਾਂ ਬਣਾਈ। ਅਸਾਂ ਇਹਦੇ ਕਿਤੇ ਕੀਤਾ ਹੀ ਜੀ ਬੀਫ ਦੀ ਦੁਮ, ਯਾਨੀ ਕਿ ਕੱਟੇ ਦਾ ਗੋਸ਼ਤ ਅਸਾਂ ਕੀਤਾ ਹੀ, ਅਤੇ ਉਹਦੀ ਅਸਾਂ ਦੁਮ ਵਾਲਾ ਜਿਹੜਾ ਸਾਈਡ ਹੁੰਦੀ ਹੈ ਨਾ, ਜਿਹੜੀ ਉਹਦੀ ਪੂਛਲ ਹੁੰਦੀ ਹੈ, ਉਹਦਾ ਅਸਾਂ ਗੋਸ਼ਤ ਕੀਤਾ ਹੀ। ਅਤੇ ਨਾਲ ਅਸਾਂ ਬਣਾਇਆ ਹੀ ਜੀ ਰਾਇਤਾ, ਅਤੇ ਬਹੁਤ ਹੀ ਮਜ਼ੇਦਾਰ ਅਤੇ ਟੇਸਟੀ ਸਾਡਾ ਰਾਇਤਾ ਹੀ ਚਾਵਲ ਹਨ। ਅਤੇ ਸਾਕੂ ਤਾਂ ਆਏ ਬਹੁਤ ਚੱਸ। ਵੀਡੀਓ ਕੋ ਤੁਸੀਂ ਪੂਰਾ ਦੇਖਣਾ, ਅਗਰ ਤੁਸੀਂ ਇਹੋ ਜਿਹਾ ਮਜ਼ੇਦਾਰ ਪੁਲਾਓ ਆਪਣੇ ਘਰ 'ਚ ਬਣਾਉਣਾ ਚਾਹੁੰਦੇ ਹੋ ਵੀ ਦੁਮ ਪਲਾਓ, ਅਤੇ ਵੀਡੀਓ ਕੋ ਤੁਸੀਂ ਪੂਰਾ ਦੇਖਣੇ। ਅਗਰ ਮੇਰੇ ਚੈਨਲ 'ਤੇ ਤੁਸੀਂ ਨਹੀਂ ਆਏ ਤਾਂ ਇੱਕੋ ਜ਼ਰੂਰ ਸਬਸਕ੍ਰਾਈਬ ਕਰਨੇ। ਅਸਾਂ ਗੋਸ਼ ਅੱਧਾ ਕਿਲੋ ਗੋਸ਼ ਗੇਨ ਕੀਤਾ, ਇੱਕੋ ਅਸਾਂ ਪ੍ਰੈਸ਼ਰ ਕੁੱਕਰ 'ਚ ਸੱਟ ਕੇ, ਉਹਦੇ 'ਚ ਥੂਮ ਸਾਬੁਤ ਸੱਟ ਕੇ, ਅਤੇ ਵਲਾ ਜਿਹੜਾ ਹੈ ਅਦਰਕ ਅਸਾਂ ਸੱਟ ਕੇ, ਅਤੇ ਸਾਵੀਆਂ ਮਿਰਚਾਂ ਅਸਾਂ ਥੋੜ੍ਹੀਆਂ ਸੱਟੀਆਂ, ਅਤੇ ਸਾਬੁਤ ਮਸਾਲਾ ਅਸਾਂ ਕਾਲੀਆਂ ਮਿਰਚਾਂ ਜ਼ੀਰਾ ਅਤੇ ਹੇਕ ਡੂ ਲੌਂਗ ਸੱਟੇ ਹਨ, ਅਤੇ ਤੇਜ਼ ਪੱਤਾ ਅਤੇ ਇਹ ਜਿਹੜੀ ਦਾਲਚੀਨੀ ਉਹ ਸੱਟ ਕੇ, ਅਤੇ ਨਮਕ ਆਪਣੇ ਟੇਸਟ ਦੇ ਅਕੋਰਡਿੰਗ ਅਸਾਂ ਸੱਟੇ, ਅਤੇ ਨਾਲ ਹੀ ਅਸਾਂ ਥੋੜ੍ਹੀ ਸਾਰੀ ਇਹਦੇ 'ਚ ਸੱਟ ਛੋੜੀਏ ਜੀ ਸਾਬੁਤ ਧਨੀਆ, ਅਤੇ ਨਾਲ ਹੀ ਅਸਾਂ ਥੋੜ੍ਹੀ ਸਾਰੀ ਸੱਟੀਏ ਜੀ ਹਲਦੀ। ਠੀਕ ਹੈ, ਇੱਕੋ ਰੱਖ ਕੇ ਅਸਾਂ ਉਹਦੇ ਉੱਤੇ ਪ੍ਰੈਸ਼ਰ ਕੁੱਕਰ ਕੋ ਲਾ ਕੇ ਆਪਣੇ ਮੁਤਾਬਿਕ ਅਸਾਂ ਰੱਖ ਛੁੜੇ। ਸੋ ਅਗਰ ਤੁਸੀਂ ਪ੍ਰੈਸ਼ਰ ਕੁੱਕਰ ਨਹੀਂ ਇਸਤੇਮਾਲ ਕਰਦੇ ਤਾਂ ਤੁਸੀਂ ਆਪਣੇ ਮੁਤਾਬਿਕ ਆਪਣੇ ਗੋਸ਼ ਕੋ ਗਲਾ ਸਕਦੇ ਹੋ। ਲੇਕਿਨ ਇਸ ਜਿਹੜਾ ਹੈ ਬੀਫ ਦੁਮ ਪਲਾਓ ਤੁਸੀਂ ਲਾਜ਼ਮੀ ਬਣਾ ਕੇ ਖਾਓ, ਇਨਸ਼ਾਅੱਲਾ ਤਾਕੂ ਬਾਕੀ ਜਿਹੜੇ ਉਹਦੇ ਗੋਸ਼ ਦੇ ਹਿੱਸੇ ਹਨ ਉਹ ਭੁੱਲ ਵੇ ਸਨ। ਅਤੇ ਅਸਾਂ ਸਾਬੁਤ ਮਸਾਲੇ ਸੱਟ ਕੇ ਉਹਨਾਂ ਕੋ ਥੋੜ੍ਹਾ ਸਾਰਾ ਗਰਮ ਕਰਕੇ ਬੁਲਾ, ਉਹਦੇ 'ਚ ਅਸਾਂ ਸੱਟ ਛੋੜੇ ਹਨ ਜੀ ਇਹ ਵਸਲ। ਸਾਬੁਤ ਮਸਾਲੇ 'ਚ ਅਸਾਂ ਜ਼ੀਰਾ ਲੌਂਗ ਅਤੇ ਕੜੀ ਪੱਤਾ ਅਸਾਂ ਗਿੱਧੇ, ਅਤੇ ਨਾਲ ਹੀ ਥੋੜ੍ਹੀਆਂ ਕਾਲੀਆਂ ਮਿਰਚਾਂ। ਗੋਸ਼ ਸਾਡਾ ਗਲ ਗਿਆ, ਯਖਨੀ ਸਾਡੀ ਠੀਕ ਹੈ ਤਿਆਰ, ਅਤੇ ਨਾਲ ਹੀ ਜਿਹੜੀ ਅਸਾਂ ਯਖਨੀ ਸੱਟਣੀ ਹੈ ਆਪਣੇ ਗੋਸ਼ ਦੇ 'ਚ ਉਹ ਅਸਾਂ ਆਪਣੇ ਉਹਦੇ 'ਚ ਇਸਤੇਮਾਲ ਕਰੇ ਸੂੰ। ਇੱਕ ਵੇਸਟ ਅਸਾਂ ਕਹਿਣਾ ਕਰੇ ਸੂੰ। ਸਾਕੂ ਜ਼ਰਾ ਡਾਰਕ ਕਲਰ ਵਾਲਾ ਪਲਾਓ ਬਣਦੇ, ਤੁਸੀਂ ਆਪਣੇ ਉਹਦੇ ਮੁਤਾਬਿਕ ਘੱਟ ਕਲਰ ਆਪਣੇ ਚਾਵਲਾਂ ਦਾ ਰੱਖ ਕੇ, ਅਤੇ ਆਪਣੇ ਪਿਆਜ਼ ਨੂੰ ਉਹਦੇ ਮੁਤਾਬਿਕ ਤੁਸੀਂ ਬਰਾਊਨ ਕਰ ਸਕਦੇ। ਅਸਾਂ ਗੋਸ਼ਤ ਨੂੰ ਥੋੜ੍ਹਾ ਸਾਰਾ ਭੁੰਨ ਕੇ ਨਾਲ ਹੀ ਅਸਾਂ ਟਮਾਟਰ ਸੱਟ ਛੋੜੇ ਨੇ, ਅਤੇ ਵਸਲ ਜਿਹੜੇ ਮਤਲਬ ਸਾਡੇ ਠੀਕ ਨੇ ਚੀਜ਼ਾਂ ਸੱਟੀਆਂ, ਅਤੇ ਅਦਰਕ ਲਸਣ ਦਾ ਪੇਸਟ ਹੀ ਅਸਾਂ ਸੱਟ ਕੇ ਇੱਕ ਅੱਛੇ ਤਰੀਕੇ ਨਾਲ ਭੁੰਨ ਗਿਨ ਸੂ। ਆਲਮੋਸਟ ਸਾਡਾ ਗੋਸ਼ ਜਿਹੜਾ ਹੈ ਉਹ ਬੁਨਾਈ ਉਹਦੀ ਥਿੰਦੀ ਖੜੀ ਹੈ, ਅਤੇ ਨਾਲ ਹੀ ਅਸਾਂ ਸੱਟੇ ਜੀ ਇਹ ਥੋੜ੍ਹਾ ਸਾਰਾ ਧਨੀਆ ਪਾਊਡਰ ਅਤੇ ਥੋੜ੍ਹਾ ਸਾਰਾ ਜ਼ੀਰਾ ਪਾਊਡਰ, ਅਤੇ ਇਹ ਅਸਾਂ ਸੱਟੀਆਂ ਜੀ ਦੜਾ ਮਿਰਚ ਸਾਬਤ, ਅਤੇ ਨਾਲ ਹੀ ਅਸਾਂ ਰੱਦੀਆਂ ਮਿਰਚਾਂ ਸੱਟ ਛੋੜੀਆਂ ਨੇ, ਅਤੇ ਨਾਲ ਹੀ ਅਸਾਂ ਸੱਟੇ ਸੂ ਨਮਕ ਆਪਣੇ ਟੇਸਟ ਦੇ ਅਕੋਰਡਿੰਗ, ਕਿਉਂਕਿ ਅਸਾਂ ਸੱਟੇ ਜੀ ਯਖਨੀ ਅੱਛੀ ਸੱਟੇ, ਅਤੇ ਨਾਲ ਹੀ ਅਸਾਂ ਥੋੜ੍ਹੀ ਸਾਰੀ ਹਲਦੀ ਸੱਟ ਕੇ ਆਪਣੇ ਮਸਾਲਿਆਂ ਕੋ ਅੱਛੇ ਤਰੀਕੇ ਨਾਲ ਅਸਾਂ ਭੁੰਨ ਗਿਨ ਸੂੰ। ਇਨਸ਼ਾਅੱਲਾ ਤੁਸੀਂ ਇਹ ਤਰੀਕੇ ਦੇ ਨਾਲ ਆਪਣਾ ਇਹ ਬੀਫ ਦੁਮ ਪਲਾਓ ਬਣਾਓ, ਅਤੇ ਤਾਂ ਕੁਝ ਜ਼ਰੂਰ ਚੱਸਾ ਸੀ, ਅਤੇ ਥੋੜ੍ਹਾ ਸਾਰਾ ਅਸਾਂ ਸੱਟ ਛੋੜਾਏ ਜੀ ਆਲੂ ਬੁਖਾਰਾ। ਠੀਕ ਹੈ, ਆਲੂ ਬੁਖਾਰਾ ਪੁਲਾਓ ਵਿੱਚ ਕਹਿ ਨਹੀਂ ਸਟੇਂਦੇ, ਅਤੇ ਅਸਾਂ ਆਪਦਾ ਕੋ ਇੱਕ ਨਵੀਂ ਜਿਹੜੀ ਰੈਸਪੀ ਦੱਸਦੇ ਖੜੇ ਸੀ ਇਹ ਗੱਲ ਤੋਂ, ਅਸਾਂ ਆਲੂ ਬੁਖਾਰਾ ਸੱਟੇ, ਅਤੇ ਇਨਸ਼ਾਅੱਲਾ ਤਾਕੂ ਆਲੂ ਬੁਖਾਰੇ ਦੀ ਬਹੁ ਚਾਸਾ ਸੀ, ਅਤੇ ਪਾਣੀ ਅਸਾਂ ਆਪਣੇ ਚਾਵਲਾਂ ਦੇ ਅਕੋਰਡਿੰਗ ਇਹਦੇ 'ਚ ਸੱਟ ਛੋੜੇ। ਬੋਇਲ ਆਵਣ ਤੱਕ ਅਸਾਂ ਇਹਦੇ ਉੱਤੇ ਢੱਕ ਦੇ ਕੇ ਅੱਛੇ ਤਰੀਕੇ ਨਾਲ ਪਕਾਏ ਸੂੰ, ਅਤੇ ਨਾਲ ਹੀ ਨਾਲ ਅਸਾਂ ਇਹਦੇ 'ਚ ਜੀ ਸੱਟ ਛੋੜੀਆਂ ਹਨ ਜੀ ਇਹ ਸਬਜ਼ ਮਿਰਚਾਂ। ਠੀਕ ਹੈ,
ਅਤੇ ਆਲਮੋਸਟ ਸਾਡੇ ਚਾਵਲਾਂ ਦੇ ਪਾਣੀ ਕੋਲ ਆ ਗਿਆ ਬੁਬਾਇਲ, ਅਤੇ ਜਿਹੜੇ ਅਸਾਂ ਚਾਵਲ ਮਿਸਵਾ ਕੇ ਰੱਖੇ ਹਨ 1 ਕਿਲੋ ਦੇ ਬਰਾਬਰ, ਉਹ ਅਸਾਂ ਇਹਦੇ 'ਚ ਸੜ ਛੋੜੇ ਹਨ ਅਤੇ ਉਹਦੇ ਮੁਤਾਬਿਕ ਹੀ ਅਸਾਂ ਆਪਣੇ ਚਾਵਲਾਂ 'ਚ ਪਾਣੀ ਸੱਟੇ, ਠੀਕ ਹੈ। ਅਤੇ ਜੇ ਮਤਲਬ ਸਾਡਾ ਪਾਣੀ ਇਹ ਚਾਵਲਾਂ ਦਾ ਖੁਸ਼ਕ ਥੀ ਵੇ ਸੀ ਅਤੇ ਬਲਾ ਇਹ ਸਾਈਕਲ ਇਸੂ ਦਮ, ਅਤੇ ਇਹ ਮੁਤਾਬਿਕ ਤੁਸੀਂ ਜੇ ਮਤਲਬ ਤੁਸੀਂ ਥੋੜ੍ਹਾ ਪਾਣੀ ਰਹਿ ਬੰਦੇ ਅਤੇ ਉਹਦੇ ਮੁਤਾਬਿਕ ਜੇ ਮਤਲਬ ਥੋੜ੍ਹਾ ਪਾਣੀ ਬਚ ਬੰਦੇ ਤਾਂ ਬਲਾ ਤੁਸੀਂ ਇਹਦੇ 'ਚ ਨਮਕ ਚੈੱਕ ਕਰ ਗਿਨੋ, ਥੋੜ੍ਹਾ ਸਾਰਾ ਤਿੱਖਾ ਨਮਕ ਹੋ ਸੀ ਤਾਂ ਚਾਵਲਾਂ 'ਚ ਪੂਰਾ ਨਮਕ ਰਹਿੰਦੇ, ਠੀਕ ਹੈ। ਇਹ ਪੋਜੀਸ਼ਨ 'ਤੇ ਆ ਕੇ ਤੁਸੀਂ ਨਮਕ ਆਪਣਾ ਚੱਖ ਕੇ ਅਤੇ ਬਲਾ ਆਪਣੇ ਚਾਵਲਾਂ 'ਚ ਨਮਕ ਸੱਟ ਸਕਦੇ ਹੋ, ਅਗਰ ਤੁਹਾਡੇ ਚਾਵਲਾਂ 'ਚ ਨਮਕ ਘੱਟ ਹੈ। ਅਤੇ ਹੁਣ ਅਸਾਂ ਤਕਰੀਬਨ ਦਮ ਲਾ ਛੜੇ ਸੂ, ਇੱਕੋ ਜ਼ਰਾ ਹਲਕੀ ਆਂਚ ਉੱਤੇ 5 ਮਿੰਟ, ਕਿਉਂਕਿ ਦਮ ਵਾਲੀ ਪੋਜੀਸ਼ਨ ਸਾਡੀ ਚਾਵਲਾਂ ਦੀ ਠੀਕ ਗਈ ਹੈ। ਅਤੇ ਅਸਾਂ ਆਪਣੀ ਹਲਕੀ ਆਂਚ ਰੱਖ ਕੇ ਆਪਣੇ ਚੁੱਲ੍ਹੇ ਦੇ ਉੱਤੇ ਇੰਨਾ ਕੁ ਤਕਰੀਬਨ 5 ਮਿੰਟ ਦਮ ਲਾ ਛੋੜੇ, ਅਤੇ ਮਾਸ਼ਾਅੱਲਾ ਅੱਲਾ ਦੀ ਕੁਦਰਤ ਇਤਨੇ ਮਜ਼ੇਦਾਰ ਅਤੇ ਖੂਬਸੂਰਤ ਕਲਰ ਵਾਲੇ ਅਤੇ ਟੇਸਟੀ ਸਾਡਾ ਦਮ ਬੀਫ ਬਲਾਓ ਥੀ ਗਿਆ ਤਿਆਰ। ਇਨਸ਼ਾਅੱਲਾ ਤੁਸਾਂ ਬਣੇ ਸੋ ਖਾਸੋ ਤਾਂ ਤਾਕੂ ਅਸੀਂ ਚਸ, ਅਤੇ ਇਹ ਵਾਲੀ ਰੈਸਪੀ ਤੁਸੀਂ ਜ਼ਰੂਰ ਟਰਾਈ ਕਰਨੀ ਹੈ। ਗੋਸ਼ਤ ਦੇ ਬਾਕੀ ਹਿੱਸੇ ਹੀ ਤੁਸੀਂ ਖਾਧੇ ਹੋ ਸਕਣ, ਅਤੇ 1 ਦਫਾ ਇਹ ਦਮ ਵਾਲਾ ਬੀਫ ਪਲਾਓ ਤੁਸੀਂ ਬਣਾ ਕੇ ਦੇਖੋ, ਅਤੇ ਇਨਸ਼ਾਅੱਲਾ ਤਾਕੂ ਚਸ ਅਸੀਂ ਤੁਸੀਂ ਮਟਨ ਦਾ ਹੀ ਦਮ ਪਲਾਓ ਬਣਾ ਕੇ ਖਾ ਸਕਦੇ ਹੋ, ਇਹੋ ਮਤਲਬ ਕਿ ਸੇਮ ਇਹ ਰੈਸਪੀ ਦੇ ਨਾਲ। ਅਤੇ ਸਾਡਾ ਗੋਸ਼ਤ ਸੀ ਗਿਆ ਟੈਂਡਰ ਅਤੇ ਮਜ਼ੇਦਾਰ, ਸਾਕੁੱਤ ਚਾਵਲ ਬਹੁ ਮਜ਼ੇਦਾਰ ਲੱਗੇ ਹਨ। ਇਨਸ਼ਾਅੱਲਾ ਤੁਸੀਂ ਹੀ ਬਣੇ ਸੋ ਤਾਕੂ ਹੀ ਬਹੁ ਚਸ ਅਸੀਂ। ਅਤੇ ਅਗਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਮੇਰੀ ਵੀਡੀਓ ਕੋ ਤੁਸੀਂ ਲਾਈਕ ਵੀ ਕਰਨੇ, ਸ਼ੇਅਰ ਵੀ ਕਰਨੇ ਅਤੇ ਕਮੈਂਟ ਵੀ ਲਾਜ਼ਮੀ ਕਰਨੇ। ਆਪਣੀ ਪਸੰਦ ਦੀ ਰੈਸਪੀ ਅਗਰ ਤੁਸੀਂ ਬਣਵਾਉਣਾ ਚਾਹੁੰਦੇ ਹੋ ਫਰਮਾਇਸ਼ ਕਰਕੇ, ਤਾਂ ਉਹ ਹੀ ਸਾਕੂ ਦੱਸਣਾ, ਇਨਸ਼ਾਅੱਲਾ ਅਸਾਂ ਤੁਹਾਡੀ ਫਰਮਾਇਸ਼ ਜ਼ਰੂਰ ਪੂਰੀ ਕਰੇ ਸੂ। ਅਤੇ ਵੀਡੀਓ ਤੁਸੀਂ ਡੇਕ ਗਿੰਦੇ ਹੋ, ਲੇਕਿਨ ਲਾਈਕ ਅਤੇ ਕਮੈਂਟ ਕਹਿ ਨਹੀਂ ਕਰਦੇ, ਅਤੇ ਪਲੀਜ਼ ਅਸਾਂ ਬਹੁਤ ਮਿਹਨਤ ਨਾਲ ਵੀਡੀਓ ਬਣੇ ਅਤੇ ਲਾਈਕ ਜ਼ਰੂਰ ਕੀਤਾ ਕਰੋ। ਅੱਲਾ ਹਾਫਿਜ਼।